ਇਹ ਆ ਸਾਡੀ ਗੰਗਾ ਤੇ ਗੰਗਾ ਨੂੰ ਰੱਬ ਨੇ ਥੋੜ੍ਹੀ ਜਿਹੀ ਸੁਪਨਪਨ ਬਹੁਤ ਦਿੱਤਾ ਅਤੇ ਥੋੜ੍ਹੀ ਜਿਹੀ ਇੱਕ ਕਹਿ ਲਓ ਵੀ ਸਜ਼ਾ ਦਿੱਤੀ ਹੈ ਕਿਸੇ ਪੁਰਾਣੇ ਕਰਮਾਂ ਦੀ ਗਿਣ ਲਓ ਪੁਰਾਣੇ ਜਨਮ ਦੀ ਗਿਣ ਲਓ ਵੀ ਇਹਨੂੰ ਵਿਚਾਰੀ ਨੂੰ ਅੱਖਾਂ ਤੋਂ ਮਨਾਖੀ ਆ ਦੋਨੇ ਅੱਖਾਂ ਪਰਮਾਤਮਾ ਨੇ ਨਹੀਂ ਦਿੱਤੀਆਂ ਇਹਨੂੰ ਕਿੱਡਾ ਸੋਹਣਾ ਰੰਗ ਰੂਪ ਗਰਦਨ ਦੇਖੋ ਇਹੋ ਜਿਹੀ ਗਰਦਨ ਕਿਸੇ ਹਰੇਕ ਜਾਨਵਰ ਨੂੰ ਨਹੀਂ ਲੱਗੀ ਹੁੰਦੀ ਕੰਨ ਪੁੱਠਾ ਹਰੇਕ ਚੀਜ਼ ਤੋਂ ਕਿਸੇ ਵੀ ਕੋਈ ਕਮੀ ਨਹੀਂ ਗੀ ਅਤੇ ਇਹਨੂੰ ਭੱਜਣ ਦਾ ਫਿਰ ਵੀ ਬੜਾ ਸ਼ੌਂਕ ਆ ਨਾ ਦਿਸਣ ਦੇ ਬਾਵਜੂਦ ਵੀ ਇਹਨੂੰ ਬੜਾ ਸ਼ੌਂਕ ਆ ਭੱਜਣ ਦਾ ਅਤੇ ਭੱਜਦੀ ਵੀ ਬਹੁਤ ਸੋਹਣਾ ਅਤੇ ਹੁਣ ਤੁਹਾਨੂੰ ਇਹਦੀ ਇੱਕ ਛੋਟੀ ਜਿਹੀ ਝਲਕ ਦਿਖਾਵਾਂਗੇ ਹੈਰੀਆ ਰੱਸਾ ਦੀ ਪੁੱਤ ਮੈਂ ਇਹਨੂੰ ਰੱਸਾ ਲੰਮਾ ਪਾ ਕੇ ਅਤੇ ਵਿਚਾਲੇ ਖੜੂੰਗਾ ਸੈਂਟਰ 'ਚ ਅਤੇ ਇਹ ਆਪਣੇ ਆਪ ਭੱਜੂਗੀ ਅਤੇ ਆਹ ਸਾਡੀ ਕੈਲੀ ਅਤੇ ਸਾਡੀ ਬਿੱਲੋ ਸ਼ਾਮ ਦਾ ਟਾਈਮ ਆ ਹੁਣ ਇਸ ਵੇਲੇ ਸਾਰੇ ਜਾਨਵਰਾਂ ਦੇ ਨਾਲ ਪਿਆਰ ਮੁਹੱਬਤ ਕਰੀਦੀ ਆ ਬੜਾ ਵਧੀਆ ਟਾਈਮ ਪਾਸ ਹੁੰਦਾ ਹੈ ਆਹ ਦੇਖੋ ਦੇਖੋ ਇਹ ਜੀ ਇਹੋ ਜਿਹਾ ਪਿਆਰ ਕਿਤੇ ਮਿਲਣਾ ਇਹੋ ਜਿਹਾ ਪਿਆਰ ਆਪਾਂ ਨੂੰ ਇਨਸਾਨ ਨਹੀਂ ਦੇ ਸਕਦਾ ਜਾਨਵਰ ਦਿੰਦੇ ਆ ਮੁੰਡੇ ਦੇ ਇੱਧਰ ਚਲੋ ਬੇਟਾ ਦੇਖੋ ਕਿੰਨਾ ਸ਼ੌਂਕ ਹੈ ਭੱਜਣ ਦਾ ਹੌਲੀ ਬੇਟਾ ਸ਼ਾਬਾਸ਼ ਇੱਧਰ ਗੁੱਡ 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 ਕੈਲੀ ਚਲੋ ਬੇਟਾ ਸ਼ਾਬਾਸ਼ ਸ਼ਾਬਾਸ਼ ਆਈ ਤੈਨੂੰ ਨਾ ਰਹਿ ਰਸ ਹੋਏ ਪੁੱਤ ਲੈਟ ਹੈਂਡ ਬੜਾ ਸ਼ੌਂਕ ਹਨ ਗੰਗਾ ਆਜੋ ਪੁੱਤ ਆਜੋ ਬੇਟਾ ਆਜੋ सम्राट सम्राट बेटे सम्राट बाणी सुन रहे